सब्सक्राइब करें न्यूज 89 चैनल को और बेल आइकन दबाना ना भूलें सबसे तेज सबसे पहले खबरें देखने के लिए। धन्यवाद। राजपुरा के साथ लगते गांव नीलपुर में बनी हुई ग्रीन सिटी फेज टू में सरपंच सरदार अमरिंदर सिंह की प्रधानगी में कॉलोनी निवासियों ने विशाल इकट्ठ कर एक समारोह का आयोजन किया। मौका था कॉलोनी निवासियों की ओर से पिछले कई वर्षों से चली आ रही सीवरेज की समस्या का, जो आज हल्का राजपुरा के विधायक सरदार हरदयाल सिंह कम्बोजी द्वारा यहाँ विशेष तौर पर पहुँच कर लगभग 5 लाख रूपए की लागत से सीवरेज के काम को अपने कर कमलों से शुरू कर दिया गया। इस मौके पर सरदार कम्बोज के साथ उक्त समारोह में पहुँचे ब्लॉक कांग्रेस प्रधान श्री नरेंद्र शास्त्री का स्वागत कॉलोनी निवासियों द्वारा फूल मालाओं से किया गया। इस मौके पर हल्का राजपुरा के विधायक सरदार हरदयाल सिंह कम्बोज ने न्यूज 89 की टीम से विशेष बातचीत के दौरान बताया कि समस्या लैके प्रधान जी ने पहल के आधार से 15 दिन के बीच बीच सीवरेज की जी समस्या सी हल करके दिता और कल वह जो सीवरेज का काम है थोड़ा शुरू हो जाएगा। इसलिए असं सारे ग्रीन सिटी फेज दो दे और नीलपुर के जोड़े वसनीक हैं प्रधान जी का तह दिलों धन्यवाद करते हैं। इस तो बाद मैं श्री नरेंद्र शास्त्री जी को बेनती करांगा कि वह भी स्टेज तो मेरा हलका मेरा परिवार बिल्कुल अज उस गल पगोते हुए पूरे विधानसभा हलका राजपुरा दे विच जो लोगों दी समस्यावां ने उन्हां नूं निपटाउण दे लई दिन रात उन्होंने किया होया हर काम समा रखदा परंतु हर काम की प्लैनिंग विशेष तौर के उत्ते शहर के नाल लगदियां जिहड़ियां अपने कॉलोनियां ने उन्हां सारे कॉलोनियां दे विच मूलभूत सुविधावां जिहड़ियां ने पहुंचाउण वास्ते विशेष उपराला कर रहे ने। साडे सरपंच साहब सरदार गुरनाम सिंह जी इह वी बहुत नेक इंसान ने सारे जानते हैं। साडे सरपंच साहब अमरिंदर सिंह जी ये भी साडे टीम दे मैंबर ने मोहन साहब ने जो वादे इलेक्शन में किए थे उन्होंने पूरा करने वास्ते जो है साडे विच पहुंचे ने तो मैं समझता कि आने वाले समय के होर भी वधिया होगा क्योंकि नगर कौंसल के जी असं हदबंदी मैदान की जी हुई नोटिफिकेशन कर रहे हैं सारा प्रोसैस हो चुका है। मैं एक बार फिर थोड़ा सारा धन्यवाद करते हुए साढ़े प्रेस भी बैठे हैं साड़ी टीम के मैंबर सारे बैठे हैं सारे जिहड़े असी दिन रात लोग हित वास्ते काम कर रहे हैं और साड़ी बेनती है कि MLA साहब को आपां होर मजबूत करिए ताकि वध तों वध फंड लिया गया। पीर कॉलोनी साड़ी पंचायत उहदे अधीन पैंदा हैगा ते इह ग्रीन फेस जिहड़ा ग्रीन सिटी फेस टू का इलाका इन्हों की काफ़ी डिमांड सी और जैनन बिल्कुल जैनन है। मेरे को कुछ दिन पहला ये सारे आए तो दैन सेम टाइम आई कॉल टू द BDPO एंड द चेयरमैन कि तुम मैनू ये फंड जोड़े मुहैया कराओ मैं संति दे विचों ही
ਇਹ ਸਾਰਾ ਕਰਾ ਕੇ ਦੇ ਰਿਹਾ ਅਤੇ ਅੱਜ ਮੈਂ ਆਇਆ ਸਾਰਿਆਂ ਦੇ ਚਿਹਰੇ ਦੇ ਉੱਤੇ ਬੜੀ ਰੌਣਕ ਹੈ, ਮੈਨੂੰ ਵੀ ਖੁਸ਼ੀ ਹੋਈ ਆ ਕਿ ਕਿਉਂਕਿ ਇਹਨਾਂ ਦੀ ਜਿਹੜੀ ਜੈਨੂਇਨ ਪ੍ਰੋਬਲਮ ਸੀ ਉਹ ਅਸੀਂ ਸੋਲਵ ਕਰ ਪਾਏ ਹਾਂ ਔਰ ਵਿਦ ਇਨ ਏ ਵੀਕ ਜਿਹੜਾ ਹੈਗਾ ਇਹ ਕੰਮ ਜਿਹੜਾ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਅਤੇ ਹੋ ਜਾਏਗਾ। ਇੱਕ ਦੋ ਤਿੰਨ ਛੁੱਟੀਆਂ ਨੇ, ਛੁੱਟੀਆਂ ਤੋਂ ਬਾਅਦ ਨਾਲ ਦੀ ਨਾਲ ਇਹਦਾ ਕੰਮ ਸ਼ੁਰੂ ਹੋ ਜਾਏਗਾ ਔਰ ਜਿਹੜੀ ਇਹਨਾਂ ਦੀ ਸਮੱਸਿਆ ਉਹਦਾ ਸੋਲਵ ਹੋ ਜਾਏਗੀ। ਇਹ ਮਤਲਬ ਤੁਸੀਂ ਕਿਹਾ ਵੀ ਇਹ ਕੁਛ ਦਿਨ ਪਹਿਲਾਂ ਤੁਹਾਡੇ ਕੋਲ ਆਏ ਸੀਗੇ ਇਕੱਠੇ ਹੋ ਕੇ, ਕੀ ਸਮੱਸਿਆਵਾਂ ਲੈ ਕੇ ਆਏ ਸੀਗੇ ਸਰ? ਮੇਜਰ ਤਾਂ ਇਹਨਾਂ ਦੀ ਇਹੀ ਪ੍ਰੋਬਲਮ ਸੀ, ਹਾਂਜੀ ਕੁਛ ਹੋਰ ਵੀ ਨੇ ਜਿਵੇਂ ਇਹਨਾਂ ਦੀ ਐਂਟਰੀ ਪੁਆਇੰਟ ਹੈਗਾ ਜਿਹੜਾ ਉਹਦੀ ਪ੍ਰੋਬਲਮ ਸੀ, ਉਹ ਵੀ ਮੈਂ ਕਿਹਾ ਵੀ ਇਹ ਜਲਦੀ ਜਿਹੜਾ ਹੈਗਾ ਮਟੀਰੀਅਲ ਵਗੈਰਾ ਪਹੁੰਚ ਗਿਆ ਉਹਦਾ, ਉਹ ਵੀ ਕੰਮ ਸ਼ੁਰੂ ਹੋ ਗਿਆ। ਮੈਂ ਇਹ ਕਹਿ ਸਕਦਾ ਕਿ ਮੇਰੇ ਚੰਗੇ ਭਾਗ ਆ ਇਹ, ਮੇਰਾ ਜਿਹੜਾ ਇਲਾਕਾ ਇੰਨੇ ਵਧੀਆ ਇਨਸਾਨ ਨੇ ਇਹ, ਪਰ ਕੁਛ ਸਾਡੇ ਅਜਿਹੀਆਂ ਪ੍ਰੋਬਲਮਸ ਹੈਗੀਆਂ ਇਲਾਕੇ ਦੀਆਂ ਜਿਹੜੀਆਂ ਹੁਣ ਤੱਕ ਸੋਲਵ ਹੀ ਨਹੀਂ ਹੋਈਆਂ। ਮੈਂ ਬਹੁਤ ਪ੍ਰੈਕਟੀਕਲ ਆਦਮੀ ਹਾਂ, ਮੈਂ ਬਹੁਤ ਡੀਪ ਤੱਕ ਜਾਂਦਾ, ਡੀਪਲੀ ਸੋਚਦਾ ਰਹਿੰਦਾ। ਮੇਰੇ ਇੱਕ ਬੜਾ ਵੱਡਾ ਪ੍ਰੋਜੈਕਟ ਮੇਰੇ ਦਿਮਾਗ ਦੇ ਵਿੱਚ ਆ ਰਿਹਾ ਸੀਗਾ ਜਦੋਂ ਮੈਂ ਪਿੰਡਾਂ 'ਚ ਕਿਤੇ ਹੋਰ ਘੁੰਮਦਾ ਸੀ, ਜਿਹਦੀਆਂ ਬੜੀਆਂ ਵੱਡੀਆਂ ਬਿਮਾਰੀਆਂ ਮਤਲਬ ਕਿ ਫੈਲੀਆਂ, ਜਿਹਦੇ ਸਾਡੀ ਸਿਹਤ ਦੇ ਲਈ ਸੀਗਾ ਕਿ ਬੜਾ ਨੁਕਸਾਨ ਹੋ ਰਿਹਾ ਸੀਗਾ। ਅਤੇ ਸਭ ਤੋਂ ਵੱਡਾ ਜਿਹੜਾ ਹੈ ਉਹ ਪੀਣ ਵਾਲੇ ਪਾਣੀ ਦੀ ਸਮੱਸਿਆ, ਕਿਉਂਕਿ ਸਾਡਾ ਜਿਹੜਾ ਲੈਵਲ ਆ ਇਹ ਡਰਿੰਕਿੰਗ ਵਾਟਰ ਲੈਵਲ 1500-1500 ਫੁੱਟ 'ਤੇ ਸਾਡੇ ਟਿਊਬਵੈੱਲ ਚਲੇ ਗਏ ਔਰ ਹਰ ਰੋਜ਼ ਹੀ ਸਾਨੂੰ ਇਹ ਸੁਣਨ 'ਚ ਆਉਂਦਾ ਜੀ ਸਾਡਾ ਬੋਰ ਫੇਲ ਹੋ ਗਿਆ ਜੀ, ਔਰ ਜੇ ਪਾਣੀ ਵੀ ਅਸੀਂ ਲੈਂਦੇ ਹਾਂ ਪੀਣ ਵਾਲਾ ਤਾਂ ਬਹੁਤ ਮਤਲਬ ਕਿ ਮਾੜਾ ਪਾਣੀ ਸਾਨੂੰ ਜਿਹੜਾ ਸੋਰੇ ਵਾਲਾ ਕਾਫ਼ੀ ਜ਼ਿਆਦਾ ਲਗਭਗ ਸਾਰੇ ਸੈਂਪਲ ਫੇਲ ਹੁੰਦਾ ਸੀ। ਅਤੇ ਮੈਂ ਬੜੀ ਵੱਡੀ ਮਤਲਬ ਕਿ ਅਸੀਂ ਪ੍ਰੋਗਰਾਮ ਲੈ ਕੇ ਅਸੀਂ CM ਸਾਹਿਬ ਨਾਲ ਗੱਲ ਕੀਤੀ, ਸਾਡੀ ਬੜੀ ਸਪੋਰਟ ਕੀਤੀ ਉਹਨਾਂ ਨੇ, ਮਹਾਰਾਣੀ ਸਾਹਿਬ ਨੇ ਬੜੀ ਸਪੋਰਟ ਕੀਤੀ। ਅਤੇ ਗੌਰਮੈਂਟ ਆਫ ਇੰਡੀਆ ਤੋਂ ਸਾਡਾ ਜਿਹੜਾ ਸਟੇਟ ਗੌਰਮੈਂਟ ਨੇ ਉਹ ਕਲੀਅਰ ਕਰਕੇ ਭੇਜਤਾ ਇੱਕ ਪੀਣ ਵਾਲੇ ਪਾਣੀ ਦਾ, ਕਿ ਅਸੀਂ ਜਿਹੜਾ ਇੱਥੋਂ ਪਾਣੀ ਚੁੱਕ ਕੇ ਆਪਣਾ ਤੁਹਾਡਾ BML ਤੋਂ ਜਿੱਦਾਂ ਰਾਜਪੁਰਾ ਸ਼ਹਿਰ ਦੇ ਵਿੱਚ ਪਾਣੀ ਮਿਲ ਰਿਹਾ ਹੈਗਾ, ਇੱਦਾਂ ਹੀ ਜਿਹੜਾ ਅਸੀਂ ਪਿੰਡਾਂ ਦੇ ਵਿੱਚ ਜਿਹੜੀ ਉੱਥੋਂ ਪਾਈਪਲਾਈਨ ਖਿੱਚ ਕੇ BML ਤੋਂ ਉਹ ਸਾਰੇ ਪਿੰਡਾਂ ਨੂੰ ਅਸੀਂ ਜਿਹੜਾ ਕਵਰ ਕਰਨਾ, ਜਿਹੜਾ ਕਈ 100 ਕਰੋੜ ਰੁਪਏ ਦਾ ਪ੍ਰੋਜੈਕਟ ਆ ਉਹ ਕੁਛ ਦਿਨਾਂ 'ਚ ਵੀ ਆਰ ਵੈਰੀ ਹੋਪਫੁੱਲ ਕਿ ਉਹ ਹੋ ਜਾਏਗਾ ਕਲੀਅਰ। ਅਤੇ ਉਹ ਮਹਾਰਾਣੀ ਸਾਹਿਬ ਜਾਂ CM ਸਾਹਿਬ ਅਨਾਊਂਸ ਕਰਨਗੇ ਉਹ, ਅਤੇ ਪਰ ਮੈਂ ਇਹ ਖੁਸ਼ੀ ਆ ਮੇਰੇ ਮਨ ਨੂੰ ਜਿੱਦਣ ਦਾ ਹੋਇਆ ਕਿ ਮੈਂ ਐਡਾ ਵੱਡਾ ਜਿਹੜਾ ਇਹ ਕੰਮ ਆਪਣੇ ਇਲਾਕੇ ਦੇ ਲਈ ਕਰਾ ਪਾਇਆ। ਔਰ ਜਦੋਂ ਮੈਂ ਮੀਟਿੰਗ ਦੇ ਵਿੱਚ ਬੈਠਾ ਸੀਗਾ ਮੈਨੂੰ ਸਾਰੇ ਆਫਿਸਰ ਸਾਹਿਬਾਨ ਨੇ ਇਹ ਕਿਹਾ ਕਿ ਅਸੀਂ ਸੋਚ ਨਹੀਂ ਸੀ ਸਕਦੇ ਕਿ ਤੁਸੀਂ ਇੰਨਾ ਵੱਡਾ ਮਤਲਬ ਕਿ ਇਹ ਜਿਹੜਾ ਦਿਮਾਗ ਲਾ ਕੇ ਇਹ ਪ੍ਰੋਜੈਕਟ ਲੈ ਕੇ ਆਏ ਆ, ਅਤੇ ਵੀ ਤੁਸੀਂ ਜੇ ਅਗਰ ਇਹ ਕਰਾਉਣ 'ਚ ਕਾਮਯਾਬ ਹੋ ਜਾਂਦੇ ਆ। ਮੇਰੀ ਪਹਿਲੀ ਮੀਟਿੰਗ 'ਚ ਉਹਨਾਂ ਨੇ ਕਿਹਾ ਸੀ ਕਿ ਤੁਹਾਨੂੰ ਲੋਕ ਅਸੀਂ ਤਾਂ ਚਲੇ ਜਾਣਾ ਪਰ ਜਿਹੜੇ ਜਦ ਤੱਕ ਜਿਹੜੇ ਬੱਚੇ ਵੀ ਉਹਨਾਂ ਦੇ ਮਤਲਬ ਯਾਦ ਰੱਖਣਗੇ ਕਿ ਇਹ ਵੱਡਾ ਐਡਾ ਵੱਡਾ ਮਤਲਬ ਕਿ ਜਿਹੜਾ ਕੰਮ ਹੈ ਹੋਇਆ। ਅਤੇ ਮੈਂ ਤਾਂ ਰੱਬ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਮੇਰੀ ਉਹ ਜਿਹੜੀ ਗੱਲ ਸ਼ੁਰੂ ਕੀਤੀ ਆ, ਅਤੇ ਮੇਰੇ ਦਿੱਲੀ ਵੀ 2-3 ਗੇੜੇ ਲੱਗ ਗਏ ਆ, ਅਤੇ ਮੈਂ ਕਾਫ਼ੀ ਆਪਣੇ ਵੱਲੋਂ ਕੋਈ ਹੋਰ ਵੀ ਕਾਫ਼ੀ ਜਿਹੜਾ ਸਹਿਯੋਗ ਜਿਹੜਾ ਲਿਆ ਆਪਣੇ ਦੋਸਤਾਂ ਮਿੱਤਰਾਂ ਦਾ ਜਿਹੜੇ ਮੇਰੇ ਆਫਿਸਰ ਦੋਸਤ ਹੈਗੇ ਆ, ਤਾਂ ਮੈਂ ਤਾਂ ਰੱਬ ਦੇ ਚਰਨਾਂ 'ਚ ਮੇਰੀ ਅਰਦਾਸ ਆ ਕਿ ਮੇਰਾ ਉਹ ਜਿਹੜਾ ਪ੍ਰੋਜੈਕਟ ਆ ਉਹ ਜਲਦੀ ਤੋਂ ਜਲਦੀ ਕਲੀਅਰ ਹੋ ਜਾਏ ਕਿ ਮੈਂ ਆਪਣੇ ਇਲਾਕੇ ਦੇ ਪੂਰੀ ਜਨਤਾ ਨੂੰ ਪੀਣ ਵਾਲਾ ਸਾਫ਼ ਸੁਥਰਾ ਪਾਣੀ ਮੁਹੱਈਆ ਕਰਾਂ।
सब्सक्राइब करें न्यूज 89 चैनल को और बेल आइकन दबाना ना भूलें सबसे तेज सबसे पहले खबरें देखने के लिए धन्यवाद।